चरणजीत सिंह चन्नी हुणी मुख्यमंत्री बने से उन्हां चों सब तो वड्डा लगभग दावा यह सीगा कि वह रेत माफिया नूं नथ पा चुके आ अजे भी लगातार जिहड़ी आ लैंड माफिया जिहड़ा आ उह गैर कानूनी जिहड़ी माइनिंग आ उह कर रहा। मुख्यमंत्री चरणजीत सिंह चन्नी उस वेले जिहड़ी अपनी इस वेले आपां नूं कंबड़ी वाले बाबा कहिंदे आ कई वारी वह उस वेले अपनी कंबड़ी लपेट लैंदे कि यह भारी होण तों बच जावे। सिख चेहरे सिख उम्मीदवार जिहड़े आपां कहीए कि एक वक्खरी पछाण रखदे आ उहनां दा आर एस एस दे खेमे विच जाणा जिहड़ा आ वो कई बार अचंभा शुरू कर दिता। तो नवजोत सिंह सिद्धू ने अमृतसर में एक प्रेस कॉन्फ्रेंस करद यह कह दिता कि वह तो पहले ही कह रहे सन कि जोड़ा माफिया आ सहजे किते नत्थ नहीं पाई जा सकती। जे भगवंत सिंह मान को सीएम का चेहरा बनाया गया तो कि वह जिस आशा ना उन्होंने उतारा गया कि उस कसवटी से पूरे उतर सकेंगे किते पंजाब आम आदमी पार्टी की सरकार बन जाती है तो कि अरविंद केजरीवाल जिहड़ी सरकार आ पंजाब जो दिल्ली तो रिमोट कंट्रोल नाल चलाणगे कि भगवंत मान किसानां नाल टक्कर लै सकणगे। भगवंत मान की चोण जिहड़ी आ उह आपां जे कह लईए कि जे बेहतर नहीं तां दूजियां नूं टक्कर देण दे मुकाबले जरूर हैगी आ। एक अखबार विच एक रिपोर्ट छपी आ कि पंजाब विच जिन्ने उम्मीदवार इस वेले चोण मैदान च नितरे आ उहनां विच्चों 80% जिहड़े उम्मीदवार आ उह दल बदलू आ। तां खालस टीवी परिवार नूं दिलों मोह करन वाले दोस्तो साडे रोजाना दे बहुत चर्चित शो खाल स्पैशल विच तुहानू जी आया होस्ट कमलजीत सिंह बणवैद दी सत श्री अकाल। घटनावां ही चोणां तों पहलां इहो जिहियां वापरियां कि बड़ियां सारियां खबरां ने जिन्हां उत्ते चर्चा कीती जा सकदी आ, पर असीं अज जिहड़ी शुरुआत करांगे उह कल दा इनफोर्समेंट डायरैक्टोरेट दे वल्लों छापे मारे गए आ पंजाब विच कई थां ते। वैसे आपां जे गल कर लईए तां इह गल कोई जगों 13वीं नहीं होई ते ना ही एक कोई बहुती अश्चर्ज हैरानी वाली गल आ, क्योंकि जे आपां पिछले समय दे इतिहास मार लईए तां जदों जदों विधानसभा जां लोक सभा दीआं चोणां होईआं वख-वख राज्यां विच तां भारतीय जनता पार्टी इहो जिहे हथ कंडे अपणाउंदी रही आ। मेरे याद आ जदों 2019 दीआं लोक सभा चोणां सन तां महाराष्ट्र विच राष्ट्रवादी कांग्रेस दे जिहड़े प्रधान ने उहनां दे भतीजे दे घर वी ईड़ दी रेड पई सी। उह तों बाद फिर मैनूं चेता आ रिहा जदों 2019 विच पछमी बंगाल में चोणां होईआं सीगीआं तां वी ममता बैनर्जी जिहड़ी उत्थों दी स्ट्रोंग हैगी आ मुख्यमंत्री ते उह अख रखदी आ प्रधानमंत्री दी कुर्सी ते उहदे भतीजे दे घर वी इहो जिही रेड पई सी। उदों बाद आपां मध्य प्रदेश च आ जाइए तां उत्थों दे सीएम कमलनाथ जिहड़े कांग्रेस दे सीगे उहनां दे रिश्तेदारां दे घर वी ईडी दे छापे पए सीगे ते छत्तीसगढ़ दी 2018 दी सानूं घटना वी नहीं भुल्ली होई जिथे वख-वख थाईं छापे पए। तो आप उदों बाद आ जाइए करनाटक ते तां करनाटक विच भी 2017 दीआं चोणां वेले घट्टो घट 70 थाईं ईडी दे छापे पए सन ते तमिलनाडु विच 2019 तो 2021 विच अजिहे जिहड़े छापे आ उह पैंदे रहे आ। सो भारतीय जनता पार्टी वल्लों जिहड़ी आपां इक तरह नाल कह लईए कि जिहड़ी ईडी आ उहनूं इस कम्म लई वरत्या जा रिहा, जां आपां इह वी कह सकदे आ कि जिहड़े छापे सारे आ स्पॉन्सर्ड आ। पर जो कुछ कल होया उहदे विच चाहे ईडी ने कोई जिहड़ा ऑफिशियली बयान तां नहीं दित्ता, पर एक गल जिहड़े सूत्र दसदे आ कि 6 करोड़ रुपए जिहड़ी नगद राशि फड़ी गई आ उहदे विच 4 करोड़ की राशि मुख्यमंत्री चरणजीत सिंह चन्नी दे भतीजे दे घरों मिली आ। वैसे याद करा दां कि जदों चरणजीत सिंह चन्नी हुणी मुख्यमंत्री बने से कैप्टन अमरिंदर सिंह दा जिहड़ी कुर्सी नूं उल्टा के तां उदों तों उहनां ने बड़े सारे दावे ते वादे छड़ने शुरू करते सीगे। उन्होंने जिन्ने बड़े बड़े दावे किए उन्होंने सब तो बड़ा लगभग दावा यह सगा कि वह रेत माफिया नथ पा चुके आ जां जिहड़ा रेत आ वह 4.5 रुपए फुट विकन लगा। जदों चरणजीत सिंह चन्नी दावे करते सन तो उस वेले विरोधी धिर उन्हों उत्ते लगातार हमले करते रही। आप विरोधी धिर छड़ दईए तो नवजोत सिंह सिद्धू भी उन्होंने जिहड़ा आ वह पूरा अटैक करते रहे आ माफिया लैके। पर आम आदमी पार्टी वालों कुराली विच स्टिंग ऑपरेशन करके ਇਹ ਵੀਡੀਓ ਵਾਇਰਲ ਕੀਤੀ ਗਈ ਸੀ, ਜਾਰੀ ਕੀਤੀ ਗਈ ਸੀ ਕਿ ਅਜੇ ਵੀ ਲਗਾਤਾਰ ਜਿਹੜੀ ਆ ਲੈਂਡ ਮਾਫੀਆ ਜਿਹੜਾ ਆ ਉਹ ਗੈਰ ਕਾਨੂੰਨੀ ਜਿਹੜੀ ਮਾਈਨਿੰਗ ਆ ਉਹ ਕਰ ਰਿਹਾ। ਚਾਹੀਦਾ ਤਾਂ ਇਹ ਸੀਗਾ ਕਿ ਮੁੱਖ ਮੰਤਰੀ ਚਰਨ ਸਿੰਘ ਚੰਨੀ ਉਸ ਵੇਲੇ ਜਿਹੜੀ ਆਪਣੀ ਇਸ ਵੇਲੇ ਆਪਾਂ ਨੂੰ ਕੰਬੜੀ ਵਾਲੇ ਬਾਬਾ ਕਹਿੰਦੇ ਆ ਕਈ ਵਾਰੀ ਉਹ ਉਸ ਵੇਲੇ ਆਪਣੀ ਕੰਬੜੀ ਲਪੇਟ ਲੈਂਦੇ ਕਿ ਇਹ ਭਾਰੀ ਹੋਣ ਤੋਂ ਬਚ ਜਾਵੇ, ਪਰ ਸ਼ਾਇਦ ਉਹਨਾਂ ਨੇ ਉਦੋਂ ਉਹਨੂੰ ਇੰਨੀ ਗੰਭੀਰਤਾ ਨਾਲ ਨਹੀਂ ਲਿਆ ਹੋਣਾ। ਉਂਝ ਜਿਹੜਾ ਕੇਸ ਆ ਜਿਹਦੇ ਵਿੱਚ ਛਾਪੇ ਮਾਰੇ ਗਏ ਆ ਜਾਂ ਚਰਨ ਸਿੰਘ ਚੰਨੀ ਜਿਹੜੇ ਆ ਉਹਨਾਂ ਦਾ ਭਤੀਜੇ ਨੂੰ ਜਿਹੜਾ ਰਗੜਿਆ ਉਹਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਜਾਂ ਉਹਨਾਂ ਦੇ ਇੱਕ ਜਿਹੜੇ ਭਾਈ ਵਾਲਿਆ ਸੰਦੀਪ ਆ ਉਹਨਾਂ ਦੇ ਘਰੋਂ 2 ਕਰੋੜ ਫੜੇ ਗਏ ਆ,
ਤਾਂ ਇਹ ਐਫ ਆਈ ਆਰ ਦਰਜ ਜਿਹੜੀ ਕੀਤੀ ਗਈ ਸੀ 2018 ਵਿੱਚ ਆ, ਅਤੇ 2018 ਵਿੱਚ ਨਵੇਂ ਸ਼ਹਿਰ ਕੇਸ ਦਰਜ ਕੀਤਾ ਗਿਆ ਸੀ ਜਿਹਦੇ ਵਿੱਚ 26 ਜਿਹੜੇ ਮੁਲਜ਼ਮ ਆ ਉਹ ਸਾਹਮਣੇ ਆਏ ਸੀਗੇ। ਸੋ 2018 ਦੇ ਕੇਸ ਨੂੰ ਆਧਾਰ ਬਣਾ ਕੇ ਇਹ ਜਿਹੜਾ ਛਾਪੇ ਮਾਰੇ ਗਏ ਆ, ਪਰ 2018 ਜਦੋਂ ਹੁਣ ਆਪਾਂ ਕਹਿ ਲਈਏ ਕਿ 4 ਸਾਲ ਲੰਘ ਗਏ, ਤਾਂ ਉਦੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਸੁਰਤ ਕਿਵੇਂ ਆਈ ਆ? ਇਹ ਤਾਂ ਸੰਭਾਵਕ ਆ ਕਿ ਇਹ ਜਿਹੜਾ ਸਾਰਾ ਕੁਝ ਆ ਇਹ ਚੋਣਾਂ ਨੂੰ ਲੈ ਕੇ ਹੋ ਰਿਹਾ, ਕਿਉਂਕਿ ਜਿੰਨੇ ਵੀ ਬਹੁਤੇ ਲੋਕ ਜਿਹੜੇ ਆ ਪਾਰਟੀ ਛੱਡ ਕੇ ਕਾਂਗਰਸ ਚਾਹੇ ਅਕਾਲੀ ਦਲ BJP ਜਾ ਰਹੇ ਆ, ਸਮਝਿਆ ਜਾ ਰਿਹਾ ਕਿ ਉਹਨਾਂ ਨੂੰ ED ਦਾ ਡਰ ਜਿਹੜਾ ਆ ਉਹ ਸਤਾ ਰਿਹਾ, ਜਾਂ ਉਹਨਾਂ ਨੂੰ ਇਸ ਗੱਲ ਦੀ ਕਨਸੋਹ ਮਿਲ ਰਹੀ ਆ ਕਿ ਜੇ ਉਹਨਾਂ ਨੇ ਪਾਰਟੀ ਨਹੀਂ ਛੱਡੀ ਤਾਂ ED ਜਿਹੜੀ ਆ ਉਹ ਛਾਪੇ ਮਾਰ ਸਕਦੀ ਆ। ਇੱਥੇ ਮੇਰੇ ਇੱਕ ਮਨ 'ਚ ਬੜੀ ਆ ਉਹ ਕਹਾ ਰਹੀ ਆ ਕਿ ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ। ਸੋ ਜਿਹੜੇ ਇਹ ਲੋਕ ਜਿਹੜੇ ਆ, ਸਭ ਤੋਂ ਵੱਡੀ ਗੱਲ ਇਹ ਕਿ ਜਿਹੜੇ ED ਡਰੋਂ ਛਾਪੇ ਮਾਰ ਰਹੇ ਆ, ਪਰ ਕਦੇ ਕਦੇ ਦੁੱਖ ਵੀ ਹੁੰਦਾ ਮਨ ਨੂੰ ਕਿ ਪਾਰਟੀ ਬਦਲਣਾ ਠੀਕ ਆ, ਪਰ ਉਹ ਮਤਲਬ ਸਿੱਖ ਚਿਹਰੇ ਸਿੱਖ ਉਮੀਦਵਾਰ ਜਿਹੜੇ ਆਪਾਂ ਕਹੀਏ ਕਿ ਇੱਕ ਵੱਖਰੀ ਪਛਾਣ ਰੱਖਦੇ ਆ ਜਾਂ ਇੱਕ ਜਿਹੜਾ ਧਰਮ ਆ ਉਹ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ ਕਿ ਉਹ ਟਿੰਡੇ ਮਿੰਡੇ ਚੱਲਣ, ਪਰ ਉਹਨਾਂ ਦਾ RSS ਦੇ ਖੇਮੇ ਵਿੱਚ ਜਾਣਾ ਜਿਹੜਾ ਆ ਉਹ ਕਈ ਵਾਰੀ ਅਚੰਭਾ ਸ਼ੁਰੂ ਕਰ ਦਿੰਦਾ। ਸੋ ਚਰਨਜੀਤ ਸਿੰਘ ਚੰਨੀ ਜਦੋਂ ਕਾਂਗਰਸ ਵੱਲੋਂ ਲਗਭਗ ਮੁੱਖ ਮੰਤਰੀ ਦਾ ਚਿਹਰਾ ਉਹਨੂੰ ਐਲਾਨਿਆ ਜਾ ਰਿਹਾ ਡਾਇਰੈਕਟਲੀ ਇਨਡਾਇਰੈਕਟਲੀ, ਉਸ ਵੇਲੇ ਛਾਪੇ ਮਾਰਨੇ ਭਾਰਤੀ ਜਨਤਾ ਪਾਰਟੀ ਇੱਕ ਗਿਣੀ ਮਿੱਥੀ ਸਾਜਿਸ਼ ਜਿਹੜੀ ਆ ਹੋ ਸਕਦੀ ਆ। ਫਿਰ ਇਹ ਉਸ ਵੇਲੇ ਛਾਪੇ ਮਾਰੇ ਗਏ ਆ ਜਦੋਂ ਕੱਲ੍ਹ ਭਗਵੰਤ ਸਿੰਘ ਮਾਨ ਦੀ ਜਿਹੜੀ ਆ ਉਹ ਆਪਦੇ ਮੁੱਖ ਮੰਤਰੀ ਚਿਹਰੇ 'ਤੇ ਤਾਜਪੋਸ਼ੀ ਹੋ ਰਹੀ ਸੀਗੀ। ਇਹ ਤੇ ਨਾਲ ਜਿਹੜੀ ਗੱਲ ਆਪਾਂ ਕਰੀ ਸੀ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਨਿਸ਼ਾਨਾ ਸਾਧਦੇ ਰਹੇ ਆ ਚਰਨਜੀਤ ਚੰਨੀ ਉੱਤੇ, ਕੱਲ੍ਹ ਵੀ ਜਦੋਂ ED ਦੀ ਰੇਡ ਪਈ ਆ ਤਾਂ ਨਵਜੋਤ ਸਿੰਘ ਸਿੱਧੂ ਨੇ ਅੰਮ੍ਰਿਤਸਰ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਇਹ ਕਹਿ ਦਿੱਤਾ ਕਿ ਉਹ ਤਾਂ ਪਹਿਲੀ ਕਹਿ ਰਹੇ ਸਨ ਕਿ ਜਿਹੜਾ ਮਾਫੀ ਆਇਆ ਸਹਿਜੇ ਕਿਤੇ ਨੂੰ ਨੱਥ ਨਹੀਂ ਪਾਈ ਜਾ ਸਕਦੀ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਬੜੇ ਚਿਰਾਂ ਤੋਂ ਢੰਡੋਰਾ ਪਿੱਟ ਰਿਹਾ ਕਿ ਰੇਤ ਮਾਫੀਆ ਨੂੰ ਨੱਥ ਪਾਉਣ ਲਈ ਜਿਹੜਾ ਇਹਨੂੰ ਸਰਕਾਰੀ ਹੱਥਾਂ 'ਚ ਦਿੱਤਾ ਜਾਵੇ। ਇਹਦੇ ਨਾਲ ਇੱਕ ਤਾਂ 200 ਤੋਂ 300 ਕਰੋੜ ਦਾ ਜਿਹੜਾ ਮਾਲੀਆ ਆ ਉਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਆਉਣ ਲੱਗ ਪਊਗਾ, ਦੂਜਾ ਇਹ ਕਿ ਇਹਦੇ ਨਾਲ ਸਰਕਾਰੀ ਨੌਕਰੀਆਂ ਜਿਹੜੀਆਂ ਆ ਉਹ ਵੱਧ ਜਾਣਗੀਆਂ। ਅਤੇ ਚਰਨਜੀਤ ਸਿੰਘ ਚੰਨੀ ਉੱਤੇ ਕੱਲ੍ਹ ਉਹਨਾਂ ਨੇ ਸਿੱਧੇ ਜਾਂ ਸਿੱਧੇ ਤੌਰ 'ਤੇ ਫਿਰ ਇਹ ਅਟੈਕ ਕਰ ਦਿੱਤਾ। ਉਹ ਉਸ ਵੇਲੇ ਜਦੋਂ ਚਰਨਜੀਤ ਸਿੰਘ ਚੰਨੀ ਇਸ ਨਵੀਂ ਮੁਸੀਬਤ 'ਚ ਫਸੇ ਹੋਏ ਆ, ਚਾਹੇ ਚਰਨਜੀਤ ਸਿੰਘ ਚੰਨੀ ਨੇ ਕਹਿ ਦਿੱਤਾ ਕਿ ਉਹ ਕਮਜ਼ੋਰ ਨਹੀਂ, ਉਹ ਭਾਰਤੀ ਜਨਤਾ ਪਾਰਟੀ ਤੋਂ ਡਰਨ ਵਾਲੇ ਨਹੀਂ ਹੈਗੇ, ਜਾਂ ਇਹ ਵੀ ਕਹਿ ਦਿੱਤਾ ਕਿ ਉਹਨਾਂ ਨੂੰ ਕਿਸੇ ਗੱਲ ਦਾ ਕੋਈ ਖਤਰਾ ਨਹੀਂ, ਉਹ ਤਾਂ ਜਿਹੜੇ ਆ ਸਾਫ਼ ਸੁਥਰੇ ਅਕਸ਼ ਦੇ ਮਾਲਕ ਆ। ਪਰ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹਨਾਂ ਨੇ ਕਿਉਂਕਿ ਕੱਲ੍ਹ ਮੁੜ ਅਟੈਕ ਕਰ ਦਿੱਤਾ। ਪਰ ਇਹਦੋਂ ਗੱਲ ਅੱਗੇ ਮੈਂ ਵਧਾ ਦਿਆਂ ਤਾਂ ਇਹ ਕਿ ਮੈਨੂੰ ਕੱਲ੍ਹ ਦੇ ਜੋ ਕੱਲ੍ਹ ਹਾਲਾਤ ਵਾਪਰੇ ਆ ਚੰਨੀ ਦੇ ਰਿਸ਼ਤੇਦਾਰਾਂ ਦੇ ਘਰ ਛਾਪਾ ਪੈਣ ਦੇ ਜਾਂ ਨਵਜੋਤ ਸਿੰਘ ਸਿੱਧੂ ਵੱਲੋਂ ਅਜਿਹਾ ਬਿਆਨ ਦੱਗਣ ਦੇ, ਪਰ ਮੈਨੂੰ ਇਹ ਕਹਿਣ ਨੂੰ ਮੇਰਾ ਜੀ ਕਰਦਾ ਕਿ ਸਿੱਧ ਸਭਾਏ ਨਵਜੋਤ ਸਿੰਘ ਸਿੱਧੂ ਦੇ ਪੈਰ ਥੱਲੇ ਬਟੇਰਾ ਆਉਣ ਦਾ ਵੀ ਲੱਗਣ ਲੱਗ ਪਿਆ, ਕਿਉਂਕਿ ਪਾਰਟੀ ਹਾਈਕਮਾਂਡ ਚਾਹੇ ਕਹਿ ਰਹੀ ਸੀ ਕਿ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਕਾਂਗਰਸ ਪਾਰਟੀ 3 ਚਿਹਰਿਆਂ ਨੂੰ ਲੈ ਕੇ ਲੜੇਗੀ, ਜਾਂ ਪਿਛਲੇ ਦਿਨੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਆ ਸਿੱਧੇ ਤੌਰ 'ਤੇ ਚਿਹਰਾ ਜਿਹੜਾ ਉਹ ਬਣਾਇਆ ਜਾ ਰਿਹਾ। ਪਰ ਜਦੋਂ ਚਰਨਜੀਤ ਸਿੰਘ ਚੰਨੀ ਇਸ ਪਾਸੇ ਨੂੰ ਅੱਗੇ ਵੱਧਦੇ ਨਜ਼ਰ ਆਏ ਆ ਤਾਂ ਚਰਨਜੀਤ ਸਿੰਘ ਚੰਨੀ ਦਾ ਇਹਨਾਂ ਵਿਵਾਦਾਂ ਵਿੱਚ ਘਿਰ ਜਾਣਾ ਨਵਜੋਤ ਸਿੰਘ ਸਿੱਧੂ ਦੇ ਹੱਕ 'ਚ ਭੁਗਤਾ ਰਿਹਾ, ਕਿਉਂਕਿ ਕਾਂਗਰਸ ਹਾਈਕਮਾਂਡ ਕੋਲ ਹੁਣ ਚਾਹੇ ਬਚਾਅ 'ਤੇ ਆ ਗਈ ਚਰਨਜੀਤ ਸਿੰਘ ਚੰਨੀ ਦੇ ਪੂਰੀ ਤਰ੍ਹਾਂ, ਜਾਂ ਕਾਂਗਰਸ ਦੇ ਜਿਹੜਾ ਆ ਉਹਨੇ ਕਿਹਾ ਕਿ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਇਹਨਾਂ ED ਰੇਡਸ ਦਾ, ਪਰ ਫਿਰ ਵੀ ਕਿਧਰੇ ਕਿਧਰੇ ਕਾਂਗਰਸ ਨੂੰ ਹੁਣ ਇਹ ਮਜਬੂਰੀ ਬਸ ਹੋ ਸਕਦਾ ਕਿ ਚਰਨਜੀਤ ਸਿੰਘ ਚੰਨੀ ਨੂੰ ਪਿੱਛੇ ਪਾਉਣਾ ਪੈ ਜਾਵੇ ਅਤੇ ਨਵਜੋਤ ਸਿੰਘ ਸਿੱਧੂ ਜਿਹੜਾ ਆ ਉਹ ਆਪਣੇ ਜੋ ਕੁਝ ਚਾਹੁੰਦੇ ਸੀ ਉਹ CM ਦੀ ਕੁਰਸੀ ਨੂੰ ਹੱਥ ਪਾਉਣਾ ਉਹਦੇ ਵੱਲ ਵਧਣ ਲੱਗ ਪੈਣ। ਪਰ ਫਿਰ ਇੱਥੇ ਮੈਂ ਕਹਿ ਦਾਂ ਕਿ ਨਵਜੋਤ ਸਿੰਘ ਸਿੱਧੂ ਜਿਸ ਮਕਸਦ ਲਈ ਘਰੋਂ ਤੁਰੇ ਸਨ ਉਹ ਕੁਦਰਤੀ ਜਿਹੜੇ ਹਾਲਾਤ ਆ ਇਸ ਵੇਲੇ ਉਹਨਾਂ ਦੇ ਹੱਕ 'ਚ ਜਿਹੜੇ ਭੁਗਤਦੇ ਉਹ ਨਜ਼ਰ ਆਉਣ ਲੱਗੇ ਆ, ਪਰ ਚਰਨਜੀਤ ਸਿੰਘ ਚੰਨੀ ਜਿਹੜੀ ਆ ਅਸੀਂ ਇਹ ਡਰ ਰਹੇ ਹਾਂ ਕਿ ਉਹਨਾਂ ਦੀ ਕੰਬਲੀ ਜਿਹੜੀ ਆ ਕਿਤੇ ਉਹ ਭਾਰੀ ਨਾ ਹੋ ਜਾਵੇ, ਕਿਉਂਕਿ ਉਹ ਆਪ ਤਾਂ ਇਹ ਕਲੇਮ ਕਰ ਸਕਦੇ ਆ ਕਿ ਉਹ ਸਾਰੇ ਕੁਝ ਤੋਂ ਅਭਿੱਜ ਰਹੇ ਆ, ਪਰ ਜਿਵੇਂ ਉਹਨਾਂ ਦੇ ਭਤੀਜੇ ਦੀ ਇਨਵੋਲਵਮੈਂਟ ਆ ਜਾਂ ਜੇ ਉਹਨਾਂ ਦੇ ਭਤੀਜੇ ਦੇ ਘਰੋਂ ਸੱਚੀ 4 ਕਰੋੜ ਦੀ ਰਕਮ ਫੜੀ ਗਈ ਆ, ਤਾਂ ਇਹਦੇ ਨਾਲ ਚਰਨਜੀਤ ਸਿੰਘ ਚੰਨੀ ਦੀ ਕੰਬਲੀ ਜਿਹੜੀ ਆ ਉਹ ਭਾਰੀ ਹੋ ਸਕਦੀ ਆ ਅਤੇ ਲੱਗਦਾ ਕਿ ਉਹਨਾਂ ਨੂੰ ਜਿਹੜੀ ਚੁੱਕਣੀ ਆ ਉਹ ਔਖੀ ਸੌਖੀ ਹੋਵੇਗੀ। ਪਰ ਚਾਹੇ ਚਰਨਜੀਤ ਸਿੰਘ ਚੰਨੀ ਜਿਹੜੀ ਆ ਇੱਕ ਉਹ ਸਲੋਕ ਆ ਉਹਦੇ ਮੁਤਾਬਕ ਕਿ ਭਿੱਜੋ ਸਿੱਜੋ ਕੰਬਲੀ ਜਾਂ ਮਿਲਦਾ ਸੱਜਣਾ, ਅਤੇ ਉਹ ਤਾਂ ਇਹ ਕਹਿ ਰਹੇ ਆ ਕਿ ਮੈਂ ਨਹੀਂ ਡਰਦਾ ਕਿਸੇ ਕੋਲੋਂ, ਮੈਂ ਕਮਜ਼ੋਰ ਨਹੀਂ ਆ, ਜਿਹੜਾ ਮੈਂ ਡਟ ਕੇ ਜਿਹੜਾ ਮੁਕਾਬਲਾ ਆ ਉਹ ਕਰੂੰਗਾ। ਹੁਣ ਗੱਲ ਤੁਰੀ ਸੀ ਕਾਂਗਰਸ ਪਾਰਟੀ ਦੀ, ਤਾਂ ਇਹ ਕਿ ਜਿਹੜਾ ਕਾਂਗਰਸ ਪਾਰਟੀ ਦਾ ਅੰਦਰੂਨੀ ਕਲੇਸ਼ ਆ ਉਹ ਖਤਮ ਹੁੰਦਾ ਨਜ਼ਰ ਨਹੀਂ ਆ ਰਿਹਾ। ਪਿਛਲੇ ਦਿਨੀ ਰਾਣਾ ਗੁਰਜੀਤ ਸਿੰਘ ਕੈਬਨਿਟ ਮੰਤਰੀ ਜਿਹੜੇ ਇਸ ਵੇਲੇ ਇਲੈਕਸ਼ਨ ਵੀ ਲੜ ਰਹੇ ਆ ਉਹ ਬੁਰੀ ਤਰ੍ਹਾਂ ਗਰਜ ਰਹੇ ਸੀਗੇ ਨਵਜੋਤ ਸਿੰਘ ਸਿੱਧੂ ਦੇ ਵਿਰੁੱਧ
पर कल हालात जिहड़े कुछ होर तरह के नज़र आए जदों चार विधायकों ने जां जिहड़े चार उम्मीदवार इस वेले चोण दा नेतरे हुए आ उन्होंने पार्टी हाईकमान नूं एक चिट्ठी लिख के यह कह दिता कि राणा गुरजीत सिंह नूं पार्टी विचों बरखास्त करता जाए। सो चार विधायकों की चिट्ठी जिहड़ी आ इह पार्टी हाईकमांड कोल पहुँच के पार्टी हाईकमांड इस चिट्ठी नूं किवें लैंदी आ यह तो हाल की घड़ी पता नहीं, पर एक गल पक्की आ कि राणा गुरजीत सिंह दीआं मुश्किलां जिहड़ियां आ उह वध सकदियां। इत्थे इह दस दवां कि राणा गुरजीत सिंह नूं कांग्रेस पार्टी वल्लों टिकट दित्ती गई आ ते उह अपने बेटे लई टिकट की मंग कर रहे से हो दूसरे हलके तो जदों कांग्रेस हाईकमांड वालों टिकट नहीं दिती गई तो उन्हों का जिहड़ा बेटा आ फरजंद आ उह आजाद तौर पर इलैक्शन लड़न लई मैदान च आ गया। इस तरह महेंद्र सिंह केपी जिहड़े आ उह भी आदमपुर तों डट गए आ। पर इहदे नाल जिहड़ी एक होर नवीं गल सामने आई आ उह इह कि कांग्रेस दे सीनियर नेता ते साबका पंचायत मंत्री तृप्त सिंह बाजवा ने यह भी मंग कर दिती कि एक परिवार विच एक व्यक्ति नूं टिकट देण वाली गल जिहड़ी आ ਉਹ ਉਹਨਾਂ ਨੂੰ ਹਜ਼ਮ ਨਹੀਂ ਹੋ ਰਹੀ ਅਤੇ ਇੱਕ ਪਰਿਵਾਰ 'ਚੋਂ ਇੱਕ ਤੋਂ ਵੱਧ ਟਿਕਟ ਜਿਹੜੀ ਦਿੱਤੀਆਂ ਜਾਣੀਆਂ ਆ ਉਹ ਬਣਦੀਆਂ ਆ। ਪਰ ਇਹਦੇ ਨਾਲ ਹੀ ਆਪਾਂ ਇਹ ਗੱਲ ਕਰ ਲਈਏ ਕਿ ਪਟਿਆਲੇ ਵਿੱਚ ਮਜਬੂਰੀ ਨੂੰ ਕਾਂਗਰਸ ਪਾਰਟੀ ਨੂੰ ਅੱਕ ਚੱਬਣਾ ਪੈ ਸਕਦਾ, ਚਾਹੇ ਹਾਲੇ ਉੱਥੇ ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ ਕਿਸੇ ਉਮੀਦਵਾਰ ਜਿੱਥੋਂ ਸੰਭਾਵਨਾ ਲੜਨ ਦੀ ਆ ਕਿਸੇ ਦਾ ਐਲਾਨ ਨਹੀਂ ਕੀਤਾ ਗਿਆ, ਪਰ ਹੋ ਸਕਦਾ ਕਿ ਬ੍ਰਹਮ ਮਹਿੰਦਰਾ ਨੂੰ ਉਤਾਰਤਾ ਜਾਵੇ। ਹਾਲਾਂਕਿ ਜਿਹੜੇ ਬ੍ਰਹਮ ਮਹਿੰਦਰਾ ਆ ਉਹ ਕਹਿ ਰਹੇ ਆ ਕਿ ਉਹਨਾਂ ਦੀ ਸਿਹਤ ਜਿਹੜੀ ਆ ਉਹ ਸਾਥ ਨਹੀਂ ਦੇ ਰਹੀ ਅਤੇ ਉਹਨਾਂ ਦੀ ਥਾਂ 'ਤੇ ਉਹਨਾਂ ਦੇ ਆਪਣੇ ਪੁੱਤਰ ਜਿਹੜਾ ਆ ਮੋਹਿਤ ਮਹਿੰਦਰਾ ਆ ਉਹਨਾਂ ਨੂੰ ਟਿਕਟ ਦਿੱਤੀ ਗਈ ਆ। ਹੁਣ ਕੱਲ੍ਹ ਦੀ ਜਿਹੜੀ ਇੱਕ ਹੋਰ ਵੱਡੀ ਘਟਨਾ ਸੀਗੀ ਉਹਦੇ ਬਾਰੇ ਆਪਾਂ ਗੱਲ ਕਰ ਲਈਏ ਤਾਂ ਇਹ ਕਿ ਭਗਵੰਤ ਸਿੰਘ ਮਾਨ ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਤੋਂ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਆ ਉਹ ਐਲਾਨ ਦਿੱਤਾ ਗਿਆ। ਕੱਲ੍ਹ ਜਦੋਂ ਭਗਵੰਤ ਮਾਨ ਹੁਣੀ ਇਹ ਮੌਕੇ ਭਾਵੁਕ ਹੋਏ, ਪਤਾ ਇਹ ਲੱਗਾ ਕਿ ਉਸ ਵੇਲੇ ਭੰਗੜੇ ਪਏ ਸਿਰਫ ਉੱਥੇ ਜਿੱਥੇ ਪ੍ਰੈਸ ਕਾਨਫਰੰਸ ਹੋਈ ਮੋਹਾਲੀ ਵਿੱਚ ਉੱਥੇ ਭੰਗੜੇ ਨਹੀਂ ਪਏ, ਸਗੋਂ ਡਗੇ ਦੀ ਤਾਲ 'ਤੇ ਜਿਹੜੀ ਆ ਹੋਰ ਕਈ ਥਾਂ ਜਿਹੜਾ ਭੰਗੜੇ ਪਏ ਆ। ਪਰ ਸਾਡੀ ਜਿਹੜੀ ਗੱਲ ਆ ਕਿ ਇਹ ਅਸੀਂ ਗੱਲ ਕਰਾਂਗੇ ਕਿ ਜੇ ਭਗਵੰਤ ਸਿੰਘ ਮਾਨ ਨੂੰ ਸੀਐਮ ਦਾ ਚਿਹਰਾ ਬਣਾਇਆ ਗਿਆ ਤਾਂ ਕੀ ਉਹ ਜਿਸ ਆਸ਼ਾ ਨਾਲ ਉਹਨਾਂ ਨੂੰ ਉਤਾਰਿਆ ਗਿਆ ਕੀ ਉਸ ਕਸਵੱਟੀ 'ਤੇ ਪੂਰੇ ਉਤਰ ਸਕਣਗੇ? ਚਾਹੇ ਅਰਵਿੰਦ ਕੇਜਰੀਵਾਲ ਦੀ ਇਹ ਮਜਬੂਰੀ ਸੀ ਕਿ ਉਹਨਾਂ ਨੇ ਭਗਵੰਤ ਮਾਨ ਨੂੰ ਚਿਹਰਾ ਬਣਾਉਣਾ ਪਿਆ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਿਹਾ ਜਾ ਰਿਹਾ ਸੀਗਾ ਕਿ ਆਪ ਕਿਸੇ ਚਿਹਰਾ ਜਿਹੜਾ ਮੈਦਾਨ 'ਚ ਨਹੀਂ ਲਿਆ ਰਹੀ, ਜਾਂ ਇਹ ਕਹਿ ਲਈਏ ਕਿ ਇਹ ਵੀ ਚਰਚਾ ਸੀ ਕਿ 2017 ਦੀਆਂ ਜਿਹੜੀ ਚੋਣਾਂ ਆਮ ਆਦਮੀ ਪਾਰਟੀ ਨੇ ਹਾਰੀਆਂ ਉਹਦਾ ਇੱਕ ਕਾਰਨ ਇਹ ਵੀ ਸੀਗਾ ਕਿ ਆਮ ਆਦਮੀ ਪਾਰਟੀ ਵੱਲੋਂ ਕੋਈ ਚਿਹਰਾ ਜਿਹੜਾ ਆ ਉਹ ਨਹੀਂ ਸੀ ਦਿੱਤਾ ਗਿਆ। ਚਰਚਾ ਇਹ ਛਿੜੀ ਸੀ ਕਿ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਸੀਐਮ ਹੋ ਸਕਦੇ ਆ, ਅਤੇ ਇਸ ਵਾਰ ਵੀ ਇਹ ਜਿਹੜਾ ਅੰਦਰੋਂ ਅੰਦਰੀ ਡਰ ਸਤਾਉਣ ਲੱਗਾ ਸੀ ਆਮ ਆਦਮੀ ਪਾਰਟੀ ਨੂੰ ਕਿ ਕਿਧਰੇ 17 ਵਾਲਾ ਉਹ ਪ੍ਰਭਾਵਨਾ ਚਲਾ ਜਾਵੇ ਕਿ ਅਰਵਿੰਦ ਕੇਜਰੀਵਾਲ ਜਿਹੜਾ ਆ ਉਹ ਆਪ ਪੰਜਾਬ 'ਤੇ ਅੱਖ ਰੱਖੀ ਬੈਠੇ ਆ। ਹਾਲਾਂਕਿ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਉਹ ਦਿੱਲੀ 'ਤੇ ਜਿਹੜੀ ਆਪਣੀ ਹਕੂਮਤ ਕਰਕੇ ਸੰਤੁਸ਼ਟ ਆ। ਭਗਵੰਤ ਮਾਨ ਹੁਣੀ ਵੀ ਬਿਲਕੁਲ ਨਿਰਸੰਦੇਹ ਕੱਲ੍ਹ ਜਸ਼ਨ ਮਨਾਏ ਹੋਣਗੇ, ਪਰ ਅੱਜ ਉਹ ਜਿਹੜੀ ਨਵੀਂ ਜ਼ਿੰਮੇਵਾਰੀ ਉਹਨਾਂ ਨੂੰ ਮਿਲੀ ਆ ਉਹਨੂੰ ਲੈ ਕੇ ਜ਼ਰੂਰ ਗੰਭੀਰਤਾ ਨਾਲ ਸੋਚਣ ਲੱਗੇ ਹੋਣਗੇ। ਸਾਡਾ ਜਿਹੜਾ ਕੰਸਰਨ ਆ ਉਹ ਪੰਜਾਬ ਨੂੰ ਲੈ ਕੇ ਆ। ਇੱਕ ਤਾਂ ਇਹ ਕਿ ਕੀ ਭਗਵੰਤ ਸਿੰਘ ਮਾਨ ਨੂੰ ਹਾਈ ਕਮਾਂਡ ਖੁੱਲ੍ਹੇ ਤੌਰ 'ਤੇ ਪੰਜਾਬ ਵਿੱਚ ਕੰਮ ਕਰਨ ਦੀ ਇਜਾਜ਼ਤ ਦੇ ਦੇਵੇਗੀ? ਬਤੌਰ ਪ੍ਰਧਾਨ ਉਹਨਾਂ ਦੇ ਅਕਸਰ ਜਿਹੜੇ ਹੱਥ ਆ ਉਹ ਬੰਨੇ ਰਹੇ ਆ, ਪਰ ਜੇ ਕਿਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਆ ਤਾਂ ਕੀ ਅਰਵਿੰਦ ਕੇਜਰੀਵਾਲ ਜਿਹੜੀ ਸਰਕਾਰ ਆ ਪੰਜਾਬ ਦੀ ਦਿੱਲੀ ਤੋਂ ਰਿਮੋਟ ਕੰਟਰੋਲ ਨਾਲ ਚਲਾਉਣਗੇ? ਇਹ ਜਿਹੜਾ ਇੱਕ ਸਵਾਲ ਆ ਬੜਾ ਵੱਡਾ ਖੜਾ। ਵੈਸੇ ਤਾਂ ਆਪਾਂ ਇਹ ਕਹਿ ਲਈਏ ਕਿ ਜਿਹੜੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਛੱਡ ਕੇ ਜੇ ਕਾਂਗਰਸ ਦੀ ਸਰਕਾਰ ਵੀ ਆ ਜਾਂਦੀ ਆ ਤਦ ਵੀ ਰਿਮੋਟ ਕੰਟਰੋਲ ਨਾਲ ਜਿਹੜੀ ਸਰਕਾਰ ਆ ਉਹ ਚੱਲਣੀ ਆ, ਅਤੇ ਨਾਲ ਹੀ ਭਾਜਪਾ ਗਠਜੋੜ ਆ ਉਹਨਾਂ ਦਾ ਰਿਮੋਟ ਕੰਟਰੋਲ ਆ ਉਹ ਵੀ ਦਿੱਲੀ ਤੋਂ ਹੁੰਦਾ। ਪਰ ਆਮ ਆਦਮੀ ਪਾਰਟੀ ਜਿਹੜੀ ਗੱਲ ਆ ਉਹ ਵੱਖਰੀ ਆ ਕਿਉਂਕਿ ਅਰਵਿੰਦ ਕੇਜਰੀਵਾਲ ਹਾਲੇ ਤੱਕ ਜੇ ਕੋਈ ਪੰਜਾਬ ਵਿੱਚ ਆ ਕੇ ਕੋਈ ਐਲਾਨ ਕਰਨਾ ਹੁੰਦਾ, ਕੋਈ ਗਰੰਟੀ ਦੇਣੀਆਂ ਹੁੰਦੀਆਂ ਜਾਂ ਆਪਣੀ ਕੋਈ ਨਵੀਂ ਨੀਤੀ ਦੱਸਣੀ ਹੁੰਦੀ ਆ ਤਾਂ ਉਹ ਹੀ ਆ ਕੇ ਇੱਥੇ ਜਿਹੜਾ ਸਾਰਾ ਕੁਝ ਆ ਉਹ ਦੱਸਦੇ ਆ। ਪਰ ਇਹਦੇ ਉਲਟ ਭਗਵੰਤ ਮਾਨ ਸਮੇਤ ਕਿਸੇ ਹੋਰ ਨੂੰ ਅਜਿਹਾ ਅਧਿਕਾਰ ਨਹੀਂ ਕਿ ਉਹ ਆਪਣੇ ਪੱਧਰ 'ਤੇ ਕੁਝ ਵੀ ਜਿਹੜਾ ਆ ਖੁਲਾਸਾ ਕਰ ਸਕਣ, ਜਾਂ ਅਰਵਿੰਦ ਕੇਜਰੀਵਾਲ ਤੋਂ ਬਾਅਦ ਰਾਘਵ ਚੱਡਾ ਜਾਂ ਜਿਹੜੇ ਪੰਜਾਬ ਦੇ ਇੰਚਾਰਜ ਜਰਨੈਲ ਸਿੰਘ ਆ ਉਹੀ ਇਹ ਜ਼ਿੰਮੇਵਾਰੀ ਨਿਭਾਉਂਦੇ ਰਹੇ ਆ। ਇੱਕ ਤਾਂ ਸਭ ਤੋਂ ਵੱਡੀ ਚੁਣੌਤੀ ਭਗਵੰਤ ਮਾਨ ਲਈ ਇਹ ਹੋਵੇਗੀ ਕਿ ਕੀ ਉਹ ਆਪਣੇ ਤੌਰ 'ਤੇ ਪੰਜਾਬ ਲਈ ਕੰਮ ਕਰ ਸਕਣਗੇ, ਜਿਹੜਾ ਕਿ ਜਿਵੇਂ ਕੱਲ੍ਹ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਇੱਛਾ ਆ ਕਿ ਉਹ ਪੰਜਾਬ ਦੇ ਜਿਹੜੇ ਨੌਜਵਾਨ ਆ ਉਹਨਾਂ ਦੇ ਹੱਥੋਂ ਟੀਕੇ ਛੁਡਵਾ ਕੇ ਟਿਫਨ ਫੜਾ ਦੇਣ। ਇੱਕ ਤਾਂ ਇਹ, ਦੂਜਾ ਇਹ ਕਿ ਆਮ ਆਦਮੀ ਪਾਰਟੀ ਲਈ ਜਿਹੜੀ ਪੰਜਾਬ ਦੀ ਕਿਸਾਨ ਮੋਰਚਾ ਆ ਇਹ ਬੜੀ ਵੱਡੀ ਚੁਣੌਤੀ ਬਣ ਕੇ ਸਾਹਮਣੇ ਆਇਆ। ਕੀ ਭਗਵੰਤ ਮਾਨ ਕਿਸਾਨਾਂ ਨਾਲ ਟੱਕਰ ਲੈ ਸਕਣਗੇ? ਦੂਜੇ ਅਰਥਾਂ ਵਿੱਚ ਮੈਂ ਇਹ ਕਹਿ ਦਾਂ
कि जिहड़ी बदलवीं वोट भगवंत आम आदमी पार्टी नूं पैणी सी उहनूं हुण खोरा लाणगे किसान, कि इह किसानां नूं मात देण लई जां किसान नवा मोर्चा जिहड़ा बणिया उह हाले तक बेद आ गया कि उह अपना विचार रखदिआं होइआं कि किसानी वालीआं वोटां अपने हक विच भुगता सकणगे। फिर इस तों वी अगे जा के गल इह आ कि भगवंत मान उत्ते भी दोष लगदे आ रहे आ कि उह वी अपने हुंदिआं हुंदिआं पंजाब विच किसे होर नेता नूं नेड़े फटकण नहीं सी दिंदे, कि भगवंत मान हुण किसे होर नूं बराबर खड़ा करके सरकार चलाउण च साथ लै सकणगे। इस तों वी अगे दा जिहड़ा सवाल आउंदा जां भगवंत मान लई चुनौती आ कि अरविंद केजरीवाल इह पिछले समें तों करदे आ रहे आ कि जदों कोई पंजाब विच वड्डा लीडर उभरण दी कोशिश करदा सीगा तां उहदी खुंभ जिहड़ी आ उह ठप दिंदे रहे आ। आपां गल कर लईए पटियाले तों MP धर्मवीर गांधी तों लै के प्रोफेसर साधु सिंह जां हरिंदर सिंह खालसा जां फिर पंजाब विधानसभा दे जिहड़े ओपोजिशन दे लीडर सीगे HS फूलका सुखपाल सिंह खहिरा, इह सारिआं नाल अजिहा कुझ हुंदा रिहा कि भगवंत मान जे पंजाब दे CM बण जांदे आ ते उह अपने काम नाल अपने ढंग नाल काम करना शुरू कर दिंदे आ। जां आपां दूजे शब्दां च इह कह लईए कि जिवें कल दी जिहड़ी प्रैस कॉन्फ्रेंस ते भगवंत मान ने कहा सीगा कि पहलां मैं लोकां नूं हसाउंदा रिहा ते हुण जिहड़े लोक आ उह रोंदे आ ते मैं फिर मुड़ के हसाउण दी कोशिश करूँगा। कि भगवंत मान अपना जिहड़ा इह टोटल जो चाहुंदे आ उह जिवें उन्हां ने कहा कि मैं करज़े तों माफ़ी कर दूंगा उह कर दूंगा, कि इह सारा कुछ जिहड़ा आ उह तों मुक्ति दवा सकणगे। फिर एक वड्डा होर सवाल आउंदा कि पंजाब जिहड़ा दान देण लई मन्नया जांदा पर इस वेले जिहड़ा सबसिडियां नाल भरमाया जांदा, कि भगवंत मान अरविंद केजरीवाल गरंटियां लैके जां जो सबसिडियां दे के उहदे नाल ही जनता नूं भरमाउणगे कि जां सचमुच जिहड़ा पंजाब करजे थले दब्बिआ पिआ उहदे विच्चों पंजाब नूं बाहर कढ सकणगे, जां नशा जिहड़ा दरिया वग रिहा उह चों बाहर कढ सकणगे, जां पंजाबियां दा जिहड़ा खुसिआ बकार आ कि जो कुछ उहनां ते उझा लग इल्जाम लग रहे आ कि उह मुड़ के जिहड़ा उहनां ते सिर जिहड़ा आ अणखी पंजाबी होण दा ताज आ उह सजा सकणगे, सारे जिहड़े सवाल भी खड़े आ ते नाल दी नाल ਇਹ ਵੀ ਕਿ ਭਗਵੰਤ ਮਾਨ ਲਈ ਇਹ ਚੁਣੌਤੀਆਂ ਵੀ ਆ। ਪਰ ਇੱਥੇ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰ ਲਾਂ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਆ ਜੇ ਆਪਾਂ ਉਹਨਾਂ ਦੀ ਗੱਲ ਕਰ ਲਈਏ ਤਾਂ ਇਹ ਕਿ ਭਾਰਤੀ ਜਨਤਾ ਪਾਰਟੀ ਗੱਠਜੋੜ ਵੱਲੋਂ ਹਾਲੇ ਕਿਸੇ CM ਦੇ ਚਿਹਰੇ ਦਾ ਐਲਾਨ ਨਹੀਂ ਕੀਤਾ ਗਿਆ। ਜਿਵੇਂ ਆਪਾਂ ਪਹਿਲਾਂ ਕਿਹਾ ਕਾਂਗਰਸ ਵਿੱਚ ਚਰਨ ਸਿੰਘ ਚੰਨੀ ਜਾਂ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਹਾਲੇ ਪੇਚਾ ਫਸਿਆ ਪਿਆ, ਕਿਸਾਨਾਂ ਵੱਲੋਂ ਬਲਵੀਰ ਸਿੰਘ ਰਾਜੇਵਾਲ ਜਿਹੜਾ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਤਾਂ ਹੀ ਦੱਸਿਆ ਗਿਆ, ਉਹਨਾਂ ਨੂੰ ਜਿਹੜਾ ਸੰਯੁਕਤ ਸਮਾਜ ਮੋਰਚੇ ਦਾ ਮੁਖੀ ਜ਼ਰੂਰ ਵਜੋਂ ਪੇਸ਼ ਕੀਤਾ ਜਾ ਰਿਹਾ। ਅਤੇ ਇੱਕ ਜਿਹੜੀ ਹੋਰ ਖੇਤਰੀ ਅਕਾਲੀ ਦਲ ਪਾਰਟੀ ਆ ਉਹਦੇ ਵੱਲੋਂ ਕੁਦਰਤੀ ਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਮੁੱਖ ਮੰਤਰੀ ਚਿਹਰਾ ਹੋਣਗੇ। ਪਰ ਜੇ ਆਪਾਂ ਇਹਨਾਂ ਸਾਰਿਆਂ ਨੂੰ ਆਪਾਂ ਕੰਪੈਰੀਜ਼ਨ ਕਰ ਲਈਏ ਤਾਂ ਭਗਵੰਤ ਮਾਨ ਦੀ ਚੋਣ ਜਿਹੜੀ ਆ ਉਹ ਆਪਾਂ ਜੇ ਕਹਿ ਲਈਏ ਕਿ ਜੇ ਬਿਹਤਰ ਨਹੀਂ ਤਾਂ ਦੂਜਿਆਂ ਨੂੰ ਟੱਕਰ ਦੇਣ ਦੇ ਮੁਕਾਬਲੇ ਜ਼ਰੂਰ ਹੈਗੀ ਆ। ਅਤੇ ਇਹਦੇ ਨਾਲ ਆਪਾਂ ਇਹ ਵੀ ਕਹਾਂਗੇ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਇੱਕ ਪਹਿਲਾਂ ਨਾਲੋਂ ਵੱਧ ਹੁਲਾਰਾ ਮਿਲਿਆ। ਪਰ ਜੇ ਆਪਾਂ ਇੱਥੇ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਹਾਸ਼ੀਏ 'ਤੇ ਜਾ ਖੜਾ। ਸੁਖਬੀਰ ਸਿੰਘ ਬਾਦਲ ਚਾਹੇ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ ਕਿ ਉਹ ਮੁੜ ਸੱਤਾ ਵਿੱਚ ਆ ਜਾਣ, ਪਰ ਪਿਛਲੇ ਸਮੇਂ ਦੌਰਾਨ ਜੋ ਉਹਨਾਂ ਜੋ ਸਰਕਾਰ ਨੇ ਜਦੋਂ ਪਾਵਰ 'ਚ ਸੀਗੇ ਜੋ ਉਹਨਾਂ ਨੇ ਕੀਤਾ, ਜਿਵੇਂ ਉਹਨਾਂ 'ਤੇ ਇਲਜ਼ਾਮ ਲੱਗ ਰਹੇ ਆ ਨਸ਼ਿਆਂ ਦਾ ਜਿਹੜੇ ਦਰਿਆ ਵਗਾਉਣ ਲਈ ਜਾਂ ਜਿਹੜੀਆਂ ਬਿਆਲੀ ਲਈ ਜਾਂ ਜਿਹੜੀਆਂ ਹੋਰ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਉਹਨਾਂ ਉੱਤੇ, ਉਹਨਾਂ ਵਿੱਚੋਂ ਜਿਹੜਾ ਬਾਹਰ ਨਿਕਲਣ ਨਾਲ ਔਖਾ ਹੋਇਆ ਪਿਆ। ਹਾਲਾਂ ਇੱਥੇ ਕਹਿ ਦਈਏ ਕਿ ਪੰਜਾਬ ਨੂੰ ਖੇਤਰੀ ਪਾਰਟੀ ਸੂਟ ਕਰਦੀ ਆ ਕਿਉਂਕਿ ਅਕਾਲੀ ਦਲ ਉਹ ਪਾਰਟੀ ਆ ਜਿਹੜੀ ਇੱਕ ਸੰਘੀ ਢਾਂਚੇ ਦੀ ਫੈਡਰਲ ਸਟੇਟ ਦੀ ਜਿਹੜੀ ਇੱਕ ਲਈ ਖੜ੍ਹਦੀ ਰਹੀ ਆ। ਪਰ ਬਾਵਜੂਦ ਇਹਦੇ ਆਪਾਂ ਇਹ ਕਹਿਣਾ ਪਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਹਾਲ ਦੀ ਘੜੀ ਜਿਹੜੀ ਜਿੱਤਣ ਦੀ ਦੌੜ ਆ ਇਸ ਵੇਲੇ ਤਿੰਨਾਂ ਪਾਰਟੀਆਂ 'ਚ ਆਮ ਆਦਮੀ ਪਾਰਟੀ ਜਾਂ ਕਾਂਗਰਸ ਉਹਦੇ ਵਿੱਚ ਫਾਡੀ ਆ। ਹੁਣ ਇੱਕ ਜਿਹੜੀ ਆਖਰੀ ਗੱਲ ਕਰਨੀ ਜ਼ਰੂਰ ਬਣਦੀ ਆ ਉਹ ਇਹ ਕਿ ਮੈਂ ਗੱਲ ਕਰਾਂਗਾ ਇੱਕ ਅਖਬਾਰ ਦੇ ਹਵਾਲੇ ਨਾਲ। ਇੱਕ ਅਖਬਾਰ ਵਿੱਚ ਇੱਕ ਰਿਪੋਰਟ ਛਪੀ ਆ ਕਿ ਪੰਜਾਬ ਵਿੱਚ ਜਿੰਨੇ ਉਮੀਦਵਾਰ ਇਸ ਵੇਲੇ ਚੋਣ ਮੈਦਾਨ 'ਚ ਨਿਤਰੇ ਆ ਉਹਨਾਂ ਵਿੱਚੋਂ 80% ਜਿਹੜੇ ਉਮੀਦਵਾਰ ਆ ਉਹ ਦਲ ਬਦਲੂਗਾ। ਸੋ ਇਹ ਬੜੀ ਚਿੰਤਾ ਦੀ ਗੱਲ ਆ ਕਿ ਤੁਸੀਂ ਪੰਜਾਬ ਦੇ ਮਸਲਿਆਂ ਨੂੰ ਛੱਡ ਕੇ ਪੰਜਾਬੀਆਂ ਦੀਆਂ ਸਮੱਸਿਆਵਾਂ ਨੂੰ ਛੱਡ ਕੇ ਸਿਰਫ ਅਤੇ ਸਿਰਫ ਸੱਤਾ ਦੇ ਨੇੜੇ ਪਹੁੰਚਣ ਲਈ ਜਾਂ ਆਪਾਂ ਇਹ ਕਹਿ ਲਈਏ ਕਿ ਭਾਰਤੀ ਹਾਈਕਮਾਂਡ ਜਿਹੜੀ ਆ ਭਾਰਤੀ ਜਨਤਾ ਪਾਰਟੀ ਆ ਉਹਦੇ ਡੰਡੇ ਤੋਂ ਡਰਦੇ ਆ ਜਾਂ ED ਦੀ ਜਿਹੜੀਆਂ ਅੱਖਾਂ ਆ ਉਹ ਤੋਂ ਭੈ ਖਾ ਕੇ ਤੁਸੀਂ ਪਾਰਟੀ ਛੱਡ ਰਹੇ ਹੋ, ਇਹ ਚਿੰਤਾਜਨਕ ਗੱਲ ਆ। ਪਰ ਇੱਥੇ ਗੱਲ ਇਹ ਵੀ ਕਰਨੀ ਬਣਦੀ ਆ ਕਿ ਸੱਚਮੁੱਚੀ ਇਸ ਵੇਲੇ ਜੋ ਪੰਜਾਬ ਦੀ ਸਥਿਤੀ ਬਣੀ ਹੋਈ ਆ ਉਹਦੇ ਵਿੱਚ ਕਿਸੇ ਵੀ ਪਾਰਟੀ ਨੂੰ ਪੰਜਾਬ ਦੇ ਮਸਲਿਆਂ ਦੀ ਕੋਈ ਚਿੰਤਾ ਨਹੀਂ। ਪੰਜਾਬ ਇੱਕ ਸਰਹੱਦੀ ਸਟੇਟ ਆ, ਇਹ ਕਿਹਨਾਂ ਕਿਹਨਾਂ ਚੁਣੌਤੀਆਂ ਨਾਲ ਉਲਝ ਰਿਹਾ
ਇਹਦੇ ਬਾਰੇ ਕਿਸੇ ਨੂੰ ਕੋਈ ਫਿਕਰ ਨਹੀਂ, ਪਰ ਜੇ ਫਿਕਰ ਹੈ ਤਾਂ ਇਹ ਕਿ ਪਾਰਟੀ ਬਦਲ ਕੇ ਕਿਵੇਂ ਨਾ ਕਿਵੇਂ ਸੱਤਾ ਦੇ ਨੇੜੇ ਪਹੁੰਚਿਆ ਜਾਵੇ। ਦੋਸਤੋ ਜਿਹੜੀ ਸਾਰੀ ਸਥਿਤੀ ਬਣੀ ਹੋਈ ਹੈ ਇਸ ਵੇਲੇ ਉਹ ਫਿਕਰਮੰਦੀ ਵਾਲੀ ਆ, ਪਰ ਅਸੀਂ ਫਿਰ ਵੀ ਜਿਹੜੀ ਦੁਆ ਮੰਗਦੇ ਹਾਂ ਉਹ ਪੰਜਾਬ ਦੀ ਕਿ ਪੰਜਾਬ ਦੇ ਵੋਟਰ ਜਦੋਂ ਉਹਨਾਂ ਦੇ ਹੁਣ ਪਾਲੇ ਵਿੱਚ ਗੇਂਦ ਆ ਚੁੱਕੀ ਆ ਤਾਂ ਉਹ ਇਸ ਵਾਰੀ ਘੱਟੋ ਘੱਟ ਸੋਚ ਸਮਝ ਕੇ ਜਿਹੜੀ ਆਪਣੀ ਵੋਟ ਪਾਉਣ। ਕਈ ਵਾਰੀ ਇੰਝ ਵੀ ਹੋ ਸਕਦਾ ਕਿ ਤੁਸੀਂ ਕਿਸੇ ਪਾਰਟੀ ਨਾਲ ਜਿਹੜੀ ਪ੍ਰਤੀਬੱਧਤਾ ਛੱਡ ਕੇ ਤੁਸੀਂ ਕਿਸੇ ਅਜਿਹੇ ਸ਼ਖਸ ਨੂੰ ਚੁਣੋ ਜਿਹੜਾ ਸਾਫ਼ ਸੁਥਰੇ ਕਿਰਦਾਰ ਦਾ ਮਾਲਕ ਹੋਵੇ। ਪਰ ਇੱਥੇ ਮੈਂ ਇੱਕ ਗੱਲ ਖਿਮੇ ਨਾਲ ਕਹਿਦਾ ਕਿ ਅੱਜ ਦੇ ਜਿਹੜੀ ਸਿਆਸਤ ਆ ਇਹਦੇ ਵਿੱਚ ਸਾਫ਼ ਸੁਥਰੇ ਕਿਰਦਾਰ ਵਾਲੇ ਇਮਾਨਦਾਰ ਜਿਹੜੇ ਉਮੀਦਵਾਰ ਆ ਉਹ ਲੱਭਣੇ ਮੁਸ਼ਕਲ ਆ। ਪਰ ਫਿਰ ਵੀ ਕਈ ਵਾਰੀ ਇਹ ਹੁੰਦਾ ਕਿ ਤੁਸੀਂ ਸਾਰਿਆਂ ਵਿੱਚੋਂ ਜਿਹੜਾ ਬਿਹਤਰ ਤੁਹਾਨੂੰ ਲੱਗਦਾ ਉਮੀਦਵਾਰ ਕਿ ਉਹ ਪੰਜਾਬ ਦੇ ਭਲੇ ਦੀ ਗੱਲ ਸੋਚਦਾ, ਤੁਸੀਂ ਉਸ ਉਮੀਦਵਾਰ ਨੂੰ ਜਿਹੜੀ ਆਪਣੀ ਚੋਣ ਆ ਉਹ ਬਣਾ ਸਕਦੇ ਹਾਂ। ਅਤੇ ਇੰਝ ਵੀ ਕਿਹਾ ਜਾ ਰਿਹਾ ਕਿ ਇਸ ਵਾਰੀ ਜਿਹੜੀ ਸਰਕਾਰ ਆ ਉਹ ਕਿਸੇ ਪਾਰਟੀ ਦੀ ਸ਼ਾਇਦ ਨਾ ਬਣ ਸਕੇ, ਹੰਗ ਲੰਗੜੀ ਅਸੈਂਬਲੀ ਜਿਹੜੀ ਆਉਣ ਦੀ ਸੰਭਾਵਨਾ ਆ। ਪਰ ਫਿਰ ਵੀ ਆਪਾਂ ਚੰਗਿਆਂ ਵਿੱਚੋਂ ਬਹੁਤ ਚੰਗਾ ਜਿਹੜਾ ਲੱਭ ਕੇ ਇਸ ਵਾਰ ਆਪਣਾ ਫੈਸਲਾ ਦੇਈਏ। ਸੋ ਇਹ ਅੱਜ ਦੀ ਜਿਹੜੀ ਖਾਲਸ ਚਰਚਾ ਸੀ ਇਹਦੇ ਵਿੱਚ ਇੰਨਾ ਹੀ ਕਾਫੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਮੁੱਦੇ ਦੇ ਨਾਲ, ਤਦ ਤੱਕ ਤੁਸੀਂ ਮੈਨੂੰ ਕਮਲਜੀਤ ਸਿੰਘ ਮਨੈਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਸ਼ੁਕਰੀਆ, ਮਿਹਰਬਾਨੀ।